सत श्री अकाल जी। अज मैं तुहानूं बनाउणा दसूँगी ये वाला डिजाइन। इस डिजाइन नूं बनाउण दे लई आपां नूं सिलाई पर 8-8 कुंडिਆਂ ਦੇ ਹਿਸਾਬ ਨਾਲ कुंडे ਚਾਹੀਦੇ ਨੇ ਤੇ 3 कुंडे ਵੱਧ। चलो जी स्टार्ट करते हैं ਆਪਾਂ डिजाइन बनाना। पहला कुंडा ਆਪਾਂ इस तरह उतारांगे, 2 कुंडिਆਂ ਦਾ एक कुंडा करांगे बैक साइड तो इस तरह। सिलाई पर इस तरह बाल पावांगे, 6 बाल पावांगे, 5 कुंडे बुनांगे। 1 2 3 4 5 5 कुंडे बुन लए, 5 ही बाल पाए गए। 6वां बाल आप इत्थे पावांगे ते 3 कुंडिਆਂ ਦਾ 1 कुंडा करांगे इस तरह बैक साइड तो। ਆਪਾਂ ਇਹਨਾਂ 8 ਕੁੰਡਿਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ। 6 ਬਾਲ ਪਾਵਾਂਗੇ, 5 ਕੁੰਡੇ ਬੁਣਾਂਗੇ, 3 ਕੁੰਡਿਆਂ ਦਾ 1 ਕੁੰਡਾ ਕਰਾਂਗੇ। ਸਿਲਾਈ ਉੱਪਰ ਇਸ ਤਰ੍ਹਾਂ ਬਾਲ ਪਾਵਾਂਗੇ, 1 ਫੇਰ ਬਾਲ ਪਾਵਾਂਗੇ, 2 ਫੇਰ ਬਾਲ ਪਾਵਾਂਗੇ, 3 ਬਾਲ ਪਾਵਾਂਗੇ, 4 ਬਾਲ ਪਾਵਾਂਗੇ, 5 ਤੇ 6ਵਾਂ ਬਾਲ ਪਾਵਾਂਗੇ ਤੇ 3 ਕੁੰਡਿਆਂ ਦਾ 1 ਕੁੰਡਾ ਕਰਾਂਗੇ ਇਸ ਤਰ੍ਹਾਂ। फिर आप 5 कुंडे बुनांगे, 6 बाल पावांगे, 1 2 3 4 5 6वां बाल पावांगे ते 3 कुंडिਆਂ ਦਾ 1 कुंडा करांगे। इस तो बाद दे विच 6 बाल पावांगे, 5 कुंडे बुनांगे, 1 2 3 4 5 कुंडे बुन लए ते 6वां बाल पा के 2 कुंडिਆਂ ਦਾ 1 कुंडा करांगे लास्ट ते। शुरू दे विच भी आपां 2 कुंडिਆਂ ਦਾ 1 कुंडा करना ते एंड दे विच भी 2 कुंडिਆਂ ਦਾ 1 कुंडा करना ते लास्ट दा कुंडा आपां सीधा बुनांगे। दूसरी सिलाई, पहला कुंडा उतारांगे, धागा दूसरी साइड करांगे, सारी सिलाई आपां सीधी बुनांगे। लास्ट का कुंडा आप उल्टा बनांगे। तीसरी सिलाई, पहला कुंडा आप इस तरह उतारांगे, 2 कुंडिਆਂ ਦਾ 1 कुंडा करांगे इस तरह। नौ कुंडे आप सीधे बुनांगे, 1 2 3 4 5 6 7 8 9 3 कुंडिਆਂ ਦਾ बैक साइड तो फिर 1 कुंडा बनावांगे इस तरह। 9 कुंडे फिर सीधे बुनांगे, 1 2 3 4 5
6 7 8 9 ਤੇ 3 ਕੁੰਡਿਆਂ ਦਾ ਆਪਾਂ ਇੱਕੋ ਕੁੰਡਾ ਕਰਾਂਗੇ ਬੈਕ ਸਾਈਡ ਤੋਂ। 9 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 8 9 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਬੈਕ ਸਾਈਡ ਤੋਂ। 9 ਕੁੰਡੇ ਫਿਰ ਸਿੱਧੇ ਬੁਣਾਂਗੇ ਆਪਾਂ। 1 2 3 4 5 6 7 8 9 ਐਂਡ ਤੇ ਜਾ ਕੇ ਆਪਾਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਲਾਸਟ ਦਾ ਕੁੰਡਾ ਆਪਾਂ ਸਿੱਧਾ ਬੁਣਾਂਗੇ। ਚੌਥੀ ਸਿਲਾਈ, ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਬਾਕੀ ਸਾਰੀ ਸਿਲਾਈ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਪੰਜਵੀਂ ਸਿਲਾਈ, ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਉਤਾਰਾਂਗੇ, 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 7 ਕੁੰਡੇ ਆਪਾਂ ਸਿੱਧੇ ਬੁਣਾਂਗੇ। 1 2 3 4 5 6 7 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ। 7 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 7 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 7 ਕੁੰਡੇ ਸਿੱਧੇ ਬੁਣਾਂਗੇ। 1 2 3 4 5 6 7 ਐਂਡ ਤੇ ਆਪਾਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਲਾਸਟ ਦਾ ਕੁੰਡਾ ਆਪਾਂ ਸਿੱਧਾ ਬੁਣਾਂਗੇ। 6ਵੀਂ ਸਿਲਾਈ, ਪਹਿਲਾ ਕੁੰਡਾ ਉਤਾਰਾਂਗੇ, ਬਾਕੀ ਸਾਰੀ ਸਿਲਾਈ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹ 6 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।